जी, स्वागत है तुहाडे सारिਆਂ ਦਾ ਲਾਇਬ੍ਰੇਰੀ ਸਾਇੰਸ ਮੈਂਟੋਰ ਤੇ ਅੱਜ PSSB ਸਕੂਲ ਲਾਇਬ੍ਰੇਰੀਅਨ ਦੀ ਫ੍ਰੀ ਪ੍ਰੀਪਰੇਸ਼ਨ ਸੀਰੀਜ਼ ਦੀ ਦੂਜੀ ਕਲਾਸ ਹੈ ਤੇ ਪਹਿਲੀ ਕਲਾਸ ਆਲਰੇਡੀ ਚੈਨਲ ਤੇ ਅਪਲੋਡਡ ਹੈ। ਜੇਕਰ ਕਿਸੇ ਨੇ ਉਹ ਕਲਾਸ ਨਹੀਂ ਵੇਖੀ ਤਾਂ ਉਹ ਵੇਖ ਸਕਦਾ ਹੈ ਤੇ ਜੇਕਰ ਤੁਸੀਂ ਫਸਟ ਟਾਈਮ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅੱਗੇ ਦੀ ਜਿਹੜੀ ਕਲਾਸਿਸ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅੱਜ ਅਸੀਂ ਕਰਾਂਗੇ ਸਕੂਲ ਲਾइब्रेरी ਦੇ ਇਨੀਸ਼ੀਏਟਿਵਸ ਐਸੋਸੀਏਸ਼ਨਸ ਐਂਡ ਇੰਟਰਨੈਸ਼ਨਲ ਬਾਡੀਜ਼ ਨੇ ਉਹਨਾਂ ਦੇ ਬਾਰੇ ਡਿਸਕਸ ਕਰਾਂਗੇ ਤੇ ਅੱਜ ਦੀ ਕਲਾਸ ਵਿੱਚ ਅਸੀਂ 4 ਸੈਕਸ਼ਨ ਵਿੱਚ ਸਟੱਡੀ ਕਰਾਂਗੇ ਤੇ ਇਨੀਸ਼ੀਏਟਿਵਸ ਫॉर ਸਕੂਲ ਲਾइब्रेरीज ਇਨ ਇੰਡੀਆ, ਭਾਰਤ ਵਿੱਚ ਸਕੂਲ ਲਾਇਬ੍ਰੇਰੀ ਲਈ ਕਿਹੜੇ ਇਨੀਸ਼ੀਏਟਿਵਸ ਲਿੱਤੇ ਗਏ ਸੀ। ਰੋਲ ਆਫ ਪ੍ਰੋਫੈਸ਼ਨਲਸ ਐਸੋਸੀਏਸ਼ਨ ਇਨ ਡਿਵੈਲਪਮੈਂਟ ਆਫ ਸਕੂਲ ਲਾਇਬ੍ਰੇਰੀਜ਼, ਸਕੂਲ ਲਾਇਬ੍ਰੇਰੀ ਦੇ ਵਿਕਾਸ ਵਿੱਚ पेशेवर ਜਿਹੜੇ ਐਸੋਸੀਏਸ਼ਨਸ ਹੁੰਦੇ ਨੇ ਉਹਨਾਂ ਦੀ ਕੀ ਭੂਮਿਕਾ ਹੈ, ਕੀ ਰੋਲ ਹੈ, ਉਸ ਦੇ ਬਾਰੇ ਅੱਜ ਦੀ ਕਲਾਸ ਵਿੱਚ ਡਿਸਕਸ ਕਰਾਂਗੇ। IASL ਨੈਕਸਟ ਜਿਹੜਾ ਟੌਪਿਕ ਹੈ ਇੰਟਰਨੈਸ਼ਨਲ ਐਸੋਸੀਏਸ਼ਨ ਆਫ ਸਕੂਲ ਲਾਇਬ੍ਰੇਰੀਅਨਸ਼ਿਪ ਦੇ ਬਾਰੇ ਐਂਡ ਲਾਸਟ ਸੈਕਸ਼ਨ ਵਿੱਚ ਅਸੀਂ ਗੱਲ ਕਰਾਂਗੇ IFLA ਸਕੂਲ ਲਾਇਬ੍ਰੇਰੀਜ਼ ਸੈਕਸ਼ਨਸ ਬਾਰੇ। ਵੀਡੀਓ ਰਨ ਤੱਕ ਜ਼ਰੂਰ ਵੇਖਿਓ ਤੇ ਉਸ ਤੋਂ ਪਹਿਲਾਂ ਇਸ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਨਾਲ ਜਿਹੜੇ ਪੰਜਾਬ ਸਕੂਲ ਲਾਇਬ੍ਰੇਰੀ ਲਈ ਪ੍ਰਿਪੇਅਰ ਕਰ ਰਹੇ ਹਨ क्योंकि ਤੁਹਾਨੂੰ ਵੀ ਪਤਾ ਹੈ ਪੰਜਾਬੀ ਵਿੱਚ ਕੰਟੈਂਟ ਬਹੁਤ ਹੀ ਲਿਮਿਟਿਡ ਹੀ ਅਵੇਲੇਬਲ ਹੈ। ਇਸ ਲਈ ਮੈਂ ਮੇਰੀ ਪੂਰੀ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਪੰਜਾਬੀ ਵਿੱਚ ਵੱਧ ਤੋਂ ਵੱਧ ਕੰਟੈਂਟ ਦੇ ਸਕਾਂ। ਇਸ ਲਈ ਮੈਂ ਮੇਰੇ ਟੈਲੀਗ੍ਰਾਮ ਚੈਨਲ ਲਾਇਬ੍ਰੇਰੀ ਸਾਇੰਸ ਮੈਂਟੋਰ ਤੇ ਡੇਲੀ ਪੰਜਾਬੀ ਵਿੱਚ MCQs ਕਰਵਾ ਰਹੀ ਹਾਂ ਤਾਂ ਕਿ ਤੁਸੀਂ ਟੌਪਿਕ ਵਾਈਜ਼ ਕੁਐਸਚਨਸ ਨੂੰ ਕਰ ਸਕੋ ਤੇ ਆਪਣੀ ਤਿਆਰੀ ਨੂੰ ਚੈੱਕ ਕਰ ਸਕੋ। ਹਾਂਜੀ, ਸਟਾਰਟ ਕਰਦੇ ਸਭ ਤੋਂ ਪਹਿਲਾਂ ਸੈਕਸ਼ਨ 1 इनिशिएटिव्स फॉर स्कूल लाइब्रेरीज इन इंडिया। भारत में स्कूल लाइब्रेरीज दी केड़े-केड़े इनिशिएटिव्स ने। उस विच सब तो पहला नेशनल एजुकेशन पॉलिसी 2020 मोस्ट इंपॉर्टेंट है, एग्जाम विच पूछा ही जाता है। नेशनल एजुकेशन पॉलिसी 20 emphasize making books widely available in both schools and public libraries across the country। ਜਿਹੜੇ बुक्स ने मटेरियल्स ने रीडिंग मटेरियल्स ਹੁੰਦੇ ਨੇ ਉਹ ਉਪਲਬਧ ਕਰਵਾਏ ਜਾ ਸਕਣ, ਇਸ ਚੀਜ਼ ਤੇ ਐਮਫਸਾਈਜ਼ ਕਰਦਾ ਹੈ। ਸੈਕੰਡ ਆਂਦਾ ਹੈ ਸਪੈਸ਼ਲ ਫੋਕਸ ਔਨ ਐਸੈਸਿਬਿਲਿਟੀ ਫॉर ਚਿਲड्रन ਵਿਦ ਡਿਸੇਬਿਲਿਟੀਜ਼ ਫॉर ਸੋਸ਼ਲ ਇਕਨੋਮਿਕ ਡਿਸਐਡਵਾਂਟੇਜ ਐਂਡ ਰੂਰਲ ਰਿਮੋਟ ਏਰੀਆਜ਼। ਜਿਹੜੇ ਡਿਸੇਬਲ ਬੱਚੇ ਹੁੰਦੇ ਨੇ ਸੋਸ਼ਲੀ ਇਕਨੋਮਿਕਲੀ ਜਿਹੜੇ ਵੀਕ ਹੁੰਦੇ ਨੇ ਜਾਂ ਫਿਰ ਕਿਸੇ ਰੂਰਲ ਏਰੀਆ ਤੋਂ ਰਿਮੋਟ ਏਰੀਆ ਤੋਂ ਆਉਂਦੇ ਨੇ ਉਹਨਾਂ ਤੱਕ ਵੀ ਜਿਹੜੇ ਹੈ ਰੀਡਿੰਗ ਮਟੀਰੀਅਲਸ ਨੇ ਉਹਨਾਂ ਦੀ ਪਹੁੰਚ ਕਰਵਾ ਸਕਣ, ਇਸ ਵੱਲ ਧਿਆਨ ਦਿੰਦੀ ਹੈ ਨੈਸ਼ਨਲ ਐਜੂਕੇਸ਼ਨ ਪਾਲਿਸੀ। ਇਨਕਰੇਜ ਐਸਟੈਬਲਿਸ਼ਿੰਗ ਚਿਲड्रन्स ਲਾਇਬ੍ਰੇਰੀਜ਼ ਐਂਡ ਮੋਬਾਈਲ ਲਾਇਬ੍ਰੇਰੀਜ਼ ਸਟਰੈਂਥਨਿੰਗ। ਇਹ ਇਨਕਰੇਜ ਕਰਦੀ ਹੈ ਚਿਲड्रन ਲਾਇਬ੍ਰੇਰੀਜ਼ ਤੇ ਮੋਬਾਈਲ ਲਾਇਬ੍ਰੇਰੀਜ਼ ਨੂੰ ਐਸਟੈਬਲਿਸ਼ ਕਰਨ ਲਈ। which is the important point ਹੈ ਨੈਸ਼ਨਲ ਜਿਹੜੇ ਐਗਜ਼ਾਮ ਪੁਆਇੰਟ ਆਫ ਵਿਊ ਕਾਫੀ ਇੰਪੋਰਟੈਂਟ ਹੈ, ਤੁਹਾਨੂੰ ਯਾਦ ਰੱਖਣਾ ਹੈ ਕਿ ਜਿਹੜਾ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ 2020 ਉਹ ਕਦੋਂ ਲਾਂਚ ਕੀਤਾ ਗਿਆ ਸੀ। ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਵਾਸ ਲਾਂਚਡ ਬਾय ਮਿਨਿਸਟਰ ਆਫ ਐਜੂਕੇਸ਼ਨ। ਜਿਹੜੇ ਮਿਨਿਸਟਰ ਆਫ ਐਜੂਕੇਸ਼ਨ ਹੁੰਦੀ ਹੈ ਉਸਨੇ ਇਸ ਨੂੰ ਲਾਂਚ ਕੀਤਾ ਸੀ ਇਨ ਇੰਡੀਆ ਔਨ 29 ਜੁਲਾਈ 2020। 29 ਜੁਲਾਈ 2020 ਨੂੰ ਇਸ ਨੂੰ ਜਿਹੜੇ ਐਜੂਕੇਸ਼ਨ ਮਿਨਿਸਟਰ ਹੈ ਉਹਨਾਂ ਨੇ ਇਸ ਨੂੰ ਇੰਪਲੀਮੈਂਟ ਕੀਤਾ ਸੀ। The new policy replaced the previous national policy on education 1986। ਜਿਹੜਾ previous national education policy ਸੀ 1986 ਉਸ ਨੂੰ replace ਪੂਰੀ ਤਰ੍ਹਾਂ ਹੀ replace ਕੀਤਾ ਸੀ national education policy 2020 ਨੇ। The policy is providing, policy ਕੀ ਕਰਦੀ ਹੈ proper guidance document provide ਕਰਦੀ ਹੈ for elementary education to higher education including vocational training in Indian subcontinents। ਐਲੀਮੈਂਟਰੀ ਐਜੂਕੇਸ਼ਨ ਤੋਂ ਲੈ ਕੇ ਹਾਇਰ ਐਜੂਕੇਸ਼ਨ ਤੱਕ ਜਿਸ ਵਿੱਚ ਵੋਕੇਸ਼ਨਲ ਜੋ ਟ੍ਰੇਨਿੰਗ ਹੈ ਉਹ ਵੀ ਇਨਕਲੂਡਡ ਹੁੰਦੀ ਹੈ, ਉਹਨਾਂ ਨੂੰ ਡਾਕੂਮੈਂਟ ਜਿਹੜੇ ਗਾਈਡੈਂਸ ਡਾਕੂਮੈਂਟ ਪ੍ਰੋਵਾਈਡ ਕਰਦੀ ਹੈ। ਨੈਕਸਟ ਹੈ ਸੈਕੰਡਰੀ ਐਜੂਕੇਸ਼ਨ ਕਮਿਸ਼ਨ। ਮੋਸਟ ਇੰਪੋਰਟੈਂਟ ਕੱਲ ਦੀ ਕਲਾਸ ਵਿੱਚ ਵੀ ਮੈਂ ਡਿਸਕਸ ਕੀਤਾ ਸੀ। ਸੈਕੰਡਰੀ ਐਜੂਕੇਸ਼ਨ ਕਮਿਸ਼ਨ 1952 to 53 ਵਿੱਚ ਆਇਆ ਸੀ। ਇਸ ਨੂੰ ਮੁਦਾਲਿਅਰ ਕਮਿਸ਼ਨ ਵੀ ਕਿਹਾ ਜਾਂਦਾ ਹੈ। Government of India set up the Secondary Education Commission under the chairman of Dr. A. Lakshman Swamy ਜਿਹੜੇ ਮੁਡਾਲੀਅਰ ਹੈ ਉਹਨਾਂ ਦੇ ਅੰਡਰ ਇਸ ਨੂੰ ਸੈਟਅਪ ਕੀਤਾ ਸੀ ਤੇ ਇਸ ਲਈ ਇਸ ਕਮਿਸ਼ਨ ਮੁਡਾਲੀਅਰ ਕਮਿਸ਼ਨ ਵੀ ਕਿਹਾ ਜਾਂਦਾ ਹੈ।
भारत सरकार ने ਜਿਹੜਾ इसका मेन पर्पस की सी, the main purpose was to examine the condition of secondary education। ਜਿਹੜੇ secondary educations ਹੁੰਦੇ ਨੇ ਉਹਨਾਂ ਦੇ ਜਿਹੜੇ examination ਮਤਲਬ purpose ਸੀ ਉਹਨਾਂ ਦੀ condition ਨੂੰ एनालाइज करना, एग्जामिन करना एंड सजेस्ट इंप्रूवमेंट और किस तरह इंप्रूवमेंट कर सकती है उसके बारे सजेशन भी दिंदी है। मुडालियर कमीशन मोस्ट इंपॉर्टेंट पॉइंट है। मुडालियर कमीशन ने सिफारिश की कि हर एक स्कूल विच एक कार्यशील लाइब्रेरी ਅਤੇ ਸਿੱਖਿਆਲੀ ਪ੍ਰਾਪਤ ਲਾਇਬ੍ਰੇਰੀਅਨ ਹੋਣਾ ਚਾਹੀਦਾ ਹੈ। ਇੱਕ ਵਰਕਿੰਗ ਲਾਇਬ੍ਰੇਰੀ ਅਤੇ ਲਾਇਬ੍ਰੇਰੀਅਨ ਪ੍ਰੋਫੈਸ਼ਨਲ ਲਾਇਬ੍ਰੇਰੀਅਨ ਕੁਆਲੀਫਾਈਡ ਲਾਇਬ੍ਰੇਰੀਅਨ ਹੋਣਾ ਚਾਹੀਦਾ ਹੈ ਤੇ ਇਹ ਇਸ ਦੀ ਰਿਕਮੈਂਡੇਸ਼ਨ ਸੀ ਤੇ ਕਾਫੀ ਇੰਪੋਰਟੈਂਟ ਹੈ। ਤੁਹਾਨੂੰ ਕੁਐਸਚਨ ਵੀ ਬਣ ਸਕਦਾ ਹੈ ਐਗਜ਼ਾਮ ਵਿੱਚ ਕਿ ਸੈਕੰਡਰੀ ਐਜੂਕੇਸ਼ਨ ਕਮਿਸ਼ਨ ਦੀ ਰਿਕਮੈਂਡੇਸ਼ਨ ਕੀ ਸੀ ਸਕੂਲ ਲਾਇਬ੍ਰੇਰੀਅਨ ਨੂੰ ਲੈ ਕੇ। ਤੇ ਸਕੂਲ ਲਾਇਬ੍ਰੇਰੀਅਨ ਕੀ ਹੈ, ਜਿਹੜਾ ਉੱਥੇ ਦਾ ਲਾਇਬ੍ਰੇਰੀਅਨ ਹੁੰਦਾ ਹੈ ਉਹ ਇੱਕ ਕੁਆਲੀਫਾਈਡ ਲਾਇਬ੍ਰੇਰੀਅਨ ਹੋਣਾ ਚਾਹੀਦਾ ਹੈ। ਨੈਕਸਟ ਕਮਿਸ਼ਨ ਦੀ ਗੱਲ ਕਰਾਂ ਤਾਂ ਕੋਥਾਰੀ ਜਿਹੜਾ ਕਮਿਸ਼ਨ ਹੈ ਉਹ ਵੀ ਕਾਫੀ ਇੰਪੋਰਟੈਂਟ ਹੈ, ਜਿਹੜਾ 1964 ਤੋਂ ਲੈ ਕੇ 66 ਵਿੱਚ ਆਇਆ ਸੀ। ਕੋਠਾਰੀ ਕਮਿਸ਼ਨ ਵਾਸ ਫਾਊਂਡਡ ਅੰਡਰ ਦ ਚੇਅਰਮੈਨ ਆਫ ਡਾਕਟਰ ਦੌਲਤ ਸਿੰਘ ਕੋਠਾਰੀ ਤੇ ਇਸ ਲਈ ਇਸ ਦਾ ਕਮਿਸ਼ਨ ਦਾ ਨਾਮ ਕੋਠਾਰੀ ਕਮਿਸ਼ਨ ਹੈ। with 17 other members ਵੀ ਇਸ ਦੇ ਇਹਨਾਂ ਦੇ ਨਾਲ ਸੀ। is also known as National Education Commission 1964। ਇਸ ਨੂੰ National Education Commission 1964 ਵੀ ਕਿਹਾ ਜਾਂਦਾ ਹੈ। तो दोनों ਜਿਹੜੇ ਇਹਨਾਂ ਦੇ ਨਾਂ ਹੈ ਉਹ ਤੁਹਾਨੂੰ ਯਾਦ ਰੱਖਣੇ ਹੈ। ਰਿਕਮੈਂਡੇਸ਼ਨ ਕੀ ਸੀ, ਇਸ ਵਿੱਚ ਰਿਕਮੈਂਡ ਕੀਤਾ ਗਿਆ ਸੀ ਕਿ 10+2+3 ਸਟਰਕਚਰ ਨੂੰ ਰਿਕਮੈਂਡ ਕੀਤਾ ਗਿਆ ਸੀ। ਫ੍ਰੀ ਐਜੂਕੇਸ਼ਨ ਟਿਲ 14 ਇਅਰਸ 올ਡ ਦੇ ਸਟੂਡੈਂਟ ਜਿਹੜੇ ਹੁੰਦੇ ਨੇ ਉਹਨਾਂ ਨੂੰ ਐਜੂਕੇਸ਼ਨ ਫ੍ਰੀ ਐਜੂਕੇਸ਼ਨ ਪ੍ਰੋਵਾਈਡ ਕਰਨਾ। ਯੂਨੀਫਾਈਡ ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਰਾਸ਼ਟਰੀ ਨੀਤੀ ਨੂੰ ਜਿਹੜੀ ਹੈ ਨੂੰ ਇੰਪਲੀਮੈਂਟ ਕਰਨਾ, यूनिफाइड करना, ये इसकी ਜਿਹੜੀ रिकमेंडेशन सी। मेन ਜਿਹੜਾ कमीशन है वो emphasize school libraries as the hub of academic activities and recommended financial allocations। ਕੋਠਾਰੀ ਕਮਿਸ਼ਨ ਨੇ ਸਕੂਲ ਲਾਇਬ੍ਰੇਰੀ ਨੂੰ ਵਿਦਿਅਕ ਗਤੀਵਿਧੀਆਂ ਦਾ ਕੇਂਦਰ ਮੰਨਿਆ ਅਤੇ ਬਜਟ ਅਲਾਟਮੈਂਟ ਦੀ ਸਿਫਾਰਿਸ਼ ਵੀ ਕੀਤੀ ਕਿ ਜਿਹੜੀ ਲਾਇਬ੍ਰੇਰੀ ਹੁੰਦੀ ਹੈ ਸਕੂਲ ਲਾਇਬ੍ਰੇਰੀ ਨੂੰ ਵੀ ਬਜਟ ਅਲੋਕੇਟ ਕੀਤਾ ਜਾਵੇ। ਇਸ ਦੀ ਜਿਹੜੀ ਸਿਫਾਰਿਸ਼ ਹੈ ਉਹ ਕੋਠਾਰੀ ਕਮਿਸ਼ਨ ਦੇ ਥਰੂ ਕੀਤੀ ਗਈ ਸੀ। ਇਹ ਵੀ ਇੰਪੋਰਟੈਂਟ ਪੁਆਇੰਟ ਬੰਦਾ ਹੈ, ਇਸ ਦੇ ਰਿਲੇਟਡ ਵੀ ਐਗਜ਼ਾਮ ਵਿੱਚ ਕੁਐਸਚਨ ਪੁੱਛਿਆ ਜਾ ਸਕਦਾ ਹੈ। ਨੈਕਸਟ ਕਰਦੇ ਹਾਂ ਸਮਗ੍ਰਹਿ ਜਿਹੜੀ ਸਿੱਖਿਆ ਅਭਿਆਨ ਹੈ ਲਾਇਬ੍ਰੇਰੀ ਗ੍ਰਾਂਟ ਜਿਹੜੀ ਸਿੱਖਿਆ ਅਭਿਆਨ ਹੈ 2018 ਤੋਂ ਲੈ ਕੇ 19 ਤੇ ਔਨਵਰਡ ਚੱਲ ਰਹੀ ਹੈ। ਸਮਗ੍ਰਹਿ ਸਿੱਖਿਆ ਲਾਇਬ੍ਰੇਰੀ ਗ੍ਰਾਂਟ ਵਿੱਚ ਕੀ ਹੈ, an annual library grant 5,000 to 20,000 is provided to government school primary to senior secondary for purchase of books। ਕਿ ਸਰਕਾਰੀ ਸਕੂਲ ਪ੍ਰਾਇਮਰੀ ਤੋਂ ਸੀਨੀਅਰ ਸੈਕੰਡਰੀ ਨੂੰ ਕਿਤਾਬ ਖਰੀਦਣ ਲਈ 5,000 ਤੋਂ 20,000 ਤੱਕ ਸਾਲਾਨਾ ਲਾਇਬ੍ਰੇਰੀ ਗ੍ਰਾਂਟ ਦਿੱਤੀ ਜਾਂਦੀ ਹੈ। ਇਸ ਜਿਹੜੀ ਹੈ ਅਭਿਆਨ ਦੇ ਥਰੂ ਹੀ ਦਿੱਤਾ ਜਾਂਦਾ ਹੈ ਫੰਡ। ਇਸ ਦਾ ਮੇਨ ਹੀ ਏਮ ਹੈ ਇਨਕਲੂਡ रीडिंग हैबिट्स among students in line with the पढ़े भारत बड़े भारत इनिशिएटिव ਦੇ ਤਹਿਤ ਇਹਨਾਂ ਨੂੰ ਕੀ ਹੈ ਜਿਹੜੇ ਫੰਡਸ ਦਿੱਤੇ ਜਾਂਦੀ ਹੈ। ਸਟੇਟਸ ਯੂਟੀ ਐਡਵਾਈਸ ਟੂ ਸੈਟ ਅਪ ਜਿਹੜੇ ਸਟੇਟ ਔਰ ਯੂਟੀ ਹੈ ਉਹਨਾਂ ਨੂੰ ਐਡਵਾਈਸ ਕਰਦੀ ਹੈ ਕਿ ਉਹ ਰੀਡਰਸ ਕਲੱਬ ਤੇ ਰੀਡਿੰਗ ਕਾਰਨਰਸ ਵੀ ਅਵੇਲੇਬਲ ਕਰਾਉਣ। ਯੂਜ਼ ਐਨਸੀਈਆਰਟੀ ਗ੍ਰੇਡਡ ਰੀਡਿੰਗ ਸੀਰੀਜ਼ एग्जाम्पल बरखा सीरीज ਦੀ ਵਰਤੋਂ ਕੀਤੀ ਜਾਵੇ ਲਾਇਬ੍ਰੇਰੀ ਵਿੱਚ। A nodal teacher is nominated in each school to manage the library and allocate library period। ਹਰ ਇੱਕ ਸਕੂਲ ਵਿੱਚ ਲਾਇਬ੍ਰੇਰੀ ਦਾ ਪ੍ਰਬੰਧਨ ਕਰਨ ਲਈ ਅਤੇ ਲਾਇਬ੍ਰੇਰੀ ਪੀਰੀਅਡ ਤੈਅ ਕਰਨ ਲਈ ਇੱਕ ਨੋਡਲ ਟੀਚਰ ਨਿਯੁਕਤ ਕੀਤਾ ਜਾਂਦਾ ਹੈ। ਮਤਲਬ ਮੀਨਸ ਕਹਿਣ ਦਾ ਮਤਲਬ ਹੈ ਕਿ ਕੁਆਲੀਫਾਈਡ ਲਾਇਬ੍ਰੇਰੀਅਨ ਹੋਣਾ ਚਾਹੀਦਾ ਹੈ ਲਾਇਬ੍ਰੇਰੀ ਵਿੱਚ। The scheme treats school education as a continuum and is accordance with sustainable development goal for education SDG 4। most important point ਇਹ ਸਕੀਮ ਸਕੂਲ ਸਿੱਖਿਆ ਨੂੰ ਇੱਕ ਨਿਰੰਤਰਤਾ ਵਜੋਂ ਮੰਨਦੀ ਹੈ ਅਤੇ ਸਿੱਖਿਆ ਲਈ ਟਿਕਾਊ ਵਿਕਾਸ ਜਿਹੜਾ ਸਸਟੇਨੇਬਲ ਡਿਵੈਲਪਮੈਂਟ ਗੋਲ ਹੈ ਐਜੂਕੇਸ਼ਨ ਦੇ ਲਈ ਜਿਹੜਾ 4th ਗੋਲ ਹੈ ਐਜੂਕੇਸ਼ਨ ਦੇ ਲਈ ਉਸ ਦੇ ਅਨੁਸਾਰ ਹੀ ਚੱਲਦੀ ਹੈ ਤੇ ਉਸ ਨੂੰ ਅਚੀਵ ਕਰਨ ਲਈ ਕੀ ਹੈ ਇਹ ਗ੍ਰਾਂਟ ਦੇ ਰਹੀ ਹੈ ਸਕੂਲ ਲਾਇਬ੍ਰੇਰੀ ਨੂੰ। ਹੋਰ ਵੀ ਹੈ ਜਿਹੜੇ ਇਨੀਸ਼ੀਏਟਿਵਸ ਲੈ ਰਹੀ ਹੈ ਸਕੂਲ ਲਾਇਬ੍ਰੇਰੀਜ਼ ਦੇ ਲਈ ਔਰ ਵੀ ਐਜੂਕੇਸ਼ਨਸ ਦੇ ਲਈ ਸਮਗ੍ਰਹਿ ਸਿੱਖਿਆ ਅਭਿਆਨ। ਤੇ ਹੁਣ ਮੈਨੂੰ ਕਮੈਂਟ ਸੈਕਸ਼ਨ ਵਿੱਚ ਤੁਸੀਂ ਦੱਸਣਾ ਹੈ ਕਿ ਜਿਹੜੇ ਸਸਟੇਨੇਬਲ ਡਿਵੈਲਪਮੈਂਟ ਗੋਲ ਹੈ ਉਸ ਵਿੱਚ ਕਿੰਨੇ ਨੰਬਰ ਆਫ ਗੋਲਸ ਨੇ ਤੇ ਕਦੋਂ ਤੱਕ ਸਾਨੂੰ ਇਹ ਗੋਲ ਨੂੰ ਅਚੀਵ ਕਰਨਾ ਹੈ।
ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸੋਗੇ ਤੁਸੀਂ। ਸਕੀਮ ਹੈਜ਼ ਬੀਨ ਐਕਸਟੈਂਡਡ। ਇੰਪੋਰਟੈਂਟ ਪੁਆਇੰਟ ਹੈ ਕਰੰਟ ਰਿਲੇਟਡ, ਜਿਹੜਾ ਇੱਕ ਸਕੀਮ ਹੈ ਉਹ ਐਕਸਟੈਂਡ ਕੀਤਾ ਗਿਆ ਹੈ ਫॉर 5 ਇਅਰਸ ਫਰॉम 2021 22 ਸੈਸ਼ਨ ਤੋਂ ਲੈ ਕੇ 2025 26 ਤੱਕ। ਦ ਗੋਲ ਐਸ GD 4.1 ਕੀ ਕਹਿੰਦਾ ਹੈ ਕਿ ਬਾਈ 2030 ਤੱਕ ਜਿਹੜਾ ਹੈ ensure that all boys and girls complete free, equitable and quality primary and secondary education leading to relevant effective learning outcomes। ਤੇ ਬਰਾਬਰ ਤੇ ਗੁਣਵੱਤਾ ਵਾਲੀ ਜਿਹੜੀ ਪ੍ਰਾਇਮਰੀ ਤੇ ਸੈਕੰਡਰੀ ਸਿੱਖਿਆ ਪੂਰੀ ਕਰਨ, ਜਿਸ ਨਾਲ ਸੰਬੰਧਿਤ ਅਤੇ ਪ੍ਰਭਾਵਸ਼ਾਲੀ ਸਿੱਖਣ ਦੇ ਨਤੀਜੇ ਨਿਕਲ ਕਰ ਆਣ, ਆਊਟਕਮਸ ਨਿਕਲਣ, ਉਹਨਾਂ ਦੀ ਇੱਕ ਰੈਲੀਵੈਂਟ ਐਂਡ ਇਫੈਕਟਿਵ ਲਰਨਿੰਗ ਆਊਟਕਮਸ ਆਣੀ ਚਾਹੀਦੀ। ਇਹ ਗੋਲ ਲੈ ਕੇ ਚੱਲ ਰਹੇ ਨੇ, 2030 ਤੱਕ ਦਾ ਗੋਲ ਹੈ। ਨੈਕਸਟ ਫਰਦਰ 2030 ਤੱਕ ਸਿੱਖਿਆ ਵਿੱਚ ਲਿੰਗ ਅਸਮਾਨਤਾ ਮਤਲਬ ਕਿਸੇ ਵੀ ਤਰ੍ਹਾਂ ਦੀ ਜੈਂਡਰ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ ਹੈ। ਇਨਸ਼ੋਰ ਇਕੁਅਲ ਐਕਸੈਸ ਟੂ all level of education, vocational training for the vulnerable including person with disabilities। ਜਿਹੜੇ ਪ੍ਰਾਣ ਪਿਛੜੇ ਲੋਕ ਹੁੰਦੇ ਨੇ, disability persons ਹੁੰਦੇ ਨੇ, ਕਮਜ਼ੋਰ ਸਥਿਤੀ ਵਾਲੇ ਜਿਹੜੇ ਪਰਸਨਸ ਨੇ, ਉਹਨਾਂ ਉਹ ਸਾਰੇ ਇਸ ਵਿੱਚ ਸ਼ਾਮਿਲ ਨੇ। ਉਹਨਾਂ ਨੂੰ ਬਰਾਬਰ ਇਕੁਐਲਿਟੀ ਦੇਣੀ ਚਾਹੀਦੀ ਹੈ ਐਜੂਕੇਸ਼ਨ ਵਿੱਚ। ਉਹਨਾਂ ਨੂੰ ਹਰ ਤਰ੍ਹਾਂ ਦਾ ਜਿਹੜਾ ਹੈ ਕਲੈਕਸ਼ਨਸ ਨੇ ਇਨਫੋਰਮੇਸ਼ਨ ਐਕਸੈਸ ਕਰਵਾਉਣਾ ਚਾਹੀਦਾ ਹੈ। ਇਹ ਗੋਲ ਲੈ ਕੇ ਚੱਲ ਰਹੀ ਹੈ 2030 ਤੱਕ, ਜਿਹੜਾ ਸਸਟੇਨੇਬਲ ਡਿਵੈਲਪਮੈਂਟ ਫॉर ਐਜੂਕੇਸ਼ਨ ਹੈ, ਗੋਲ ਨੰਬਰ 4 ਹੈ ਜਿਹੜਾ। ਇਸ ਵਿੱਚ ਟੋਟਲ ਕਿੰਨੇ ਗੋਲ ਹੈ ਤੁਸੀਂ ਮੈਨੂੰ ਕਮੈਂਟ ਵਿੱਚ ਦੱਸੋਗੇ। ਐਂਡ ਇਸ ਦੇ ਆਬਜੈਕਟਿਵਸ ਕੀ ਨੇ। ਇੰਪਲੀਮੈਂਟ ਦਾ ਰਿਕਮੈਂਡੇਸ਼ਨ ਆਫ ਨੈਸ਼ਨਲ ਐਜੂਕੇਸ਼ਨ ਪਾਲਿਸੀ 2020। ਜਿਹੜਾ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਹੈ ਉਸ ਨੂੰ ਇੰਪਲੀਮੈਂਟ ਕਰਨਾ। ਸਪੋਰਟ ਸਟੇਟ ਐਂਡ यूटी, ਸਟੇਟ ਔਰ यूटीस ਨੂੰ ਵੀ ਸਪੋਰਟ ਕਰਦੀ ਹੈ ਇਨ ਇੰਪਲੀਮੈਂਟਿੰਗ RTE ਐਕਟ 2009 ਵਿੱਚ ਇੰਪਲੀਮੈਂਟ ਕਰਨਾ, ਉਸ ਐਕਟ ਦੇ ਤਹਿਤ ਇੰਪਲੀਮੈਂਟ ਕਰਨ ਵਿੱਚ ਵੀ ਸਪੋਰਟ ਕਰਦੀ ਹੈ। ਫੋਕਸ ਔਨ अर्ਲੀ ਚਾਈਲਡ ਕੇਅਰ ਐਂਡ ਐਜੂਕੇਸ਼ਨ ਤੇ ਫੋਕਸ ਕਰਦੀ ਹੈ। ਐਮਫੇਸਾਈਜ਼ ਔਨ ਫਾਊਂਡੇਸ਼ਨਲ ਲਿਟਰੇਸੀ ਐਂਡ ਨੂਮੈਰਸੀ। ਇਹ ਸਾਰੇ ਜਿਹੜੇ ਨੇ ਆਬਜੈਕਟਿਵਸ ਨੇ ਸਕੂਲ ਲਾਇਬ੍ਰੇਰੀ ਦੇ ਸਮਗ੍ਰ ਸਿੱਖਿਆ ਅਭਿਆਨ ਦੇ। तो नेक्स्ट है नेशनल मिशन ऑन लाइब्रेरीज एंड ई पुस्तकालय। नेशनल मिशन ऑन लाइब्रेरीज ਅਤੇ ई पुस्तकालय की है मिशन की है। नेशनल मिशन ऑन लाइब्रेरीज अप्रूव 2013 ਵਿੱਚ ਇਸ ਨੂੰ ਅਪਰੂਵ ਕੀਤਾ ਗਿਆ ਸੀ ਤੇ ਲਾਂਚ ਇਸ ਨੂੰ 2014 ਵਿੱਚ ਕੀਤਾ ਗਿਆ ਸੀ। ਮਿਨਿਸਟਰ ਆਫ ਐਗਰੀਕਲਚਰ ਮਿਨਿਸਟਰ ਆਫ ਕਲਚਰ ਜਿਹੜਾ ਹੈ ਉਹਨਾਂ ਦੇ ਥਰੂ ਇਸ ਨੂੰ ਲਾਂਚ ਕੀਤਾ ਗਿਆ ਸੀ। ਬੇਸਿਕਲੀ ਇਸ ਵਿੱਚ ਏਮ ਕੀ ਸੀ, ਏਮ ਟੂ modernize 9000 libraries across India। India ਵਿੱਚ 9000 ਅਪਰੋਕਸ ਜਿਹੜੇ ਲਾਇਬ੍ਰੇਰੀਜ਼ ਨੇ ਉਹਨਾਂ ਨੂੰ ਇੰਕਲੂਡਿੰਗ ਸਕੂਲ ਲਾਇਬ੍ਰੇਰੀਜ਼ ਮੋਡਰਨਾਈਜ਼ ਕਰਨਾ, ਉਹਨਾਂ ਨੂੰ ਟੈਕਨੋਲੋਜੀ ਉੱਥੇ ਲੈ ਕੇ ਆਉਣਾ, ਡਿਜੀਟਲਾਈਜੇਸ਼ਨ ਕਰਨਾ। based on 10 recommendation of National Knowledge Commission 2011। ਜਿਹੜਾ 2011 ਵਿੱਚ ਨੈਸ਼ਨਲ ਨੌਲੇਜ ਕਮਿਸ਼ਨ ਹੈ ਉਸ ਨੂੰ ਡਿਸਕੰਟੀਨਿਊ ਕਰ ਦਿੱਤਾ ਗਿਆ ਸੀ। ਉਸ ਦੇ 10 ਰਿਕਮੈਂਡੇਸ਼ਨ ਤੇ ਬੇਸਡ ਹੈ। ਇੰਪਲੀਮੈਂਟ ਵਾਇਆ ਦਾ ਰਾਜਾ ਰਾਮ ਮੋਹਨ ਰਾਏ ਲਾਇਬ੍ਰੇਰੀ ਫਾਊਂਡੇਸ਼ਨ। ਜਿਹੜੇ ਇਹ ਮਿਸ਼ਨਸ ਹੈ ਇਸ ਨੂੰ ਇੰਪਲੀਮੈਂਟ ਕੀਤਾ ਜਾਂਦਾ ਹੈ ਕਿਸ ਦੇ ਥਰੂ, ਰਾਜਾ ਰਾਮ ਮੋਹਨ ਰਾਏ ਲਾਇਬ੍ਰੇਰੀ ਫਾਊਂਡੇਸ਼ਨ ਦੇ ਥਰੂ ਇੰਪਲੀਮੈਂਟ ਕੀਤਾ ਜਾਂਦਾ ਹੈ। ਤਾਂ ਮੋਸਟ ਇੰਪੋਰਟੈਂਟ ਪੁਆਇੰਟ ਹੈ राष्ट्रीय ई पुस्तकालय। मिनिस्ट्री ऑफ एजुकेशन नेशनल डिजिटल लाइब्रेरी क्लोज 6000 प्लस फ्री ई बुक्स फॉर चिल्ड्रन एंड यूथ। मतलब चिल्ड्रंस नो 6000 प्लस फ्री ई बुक्स प्रोवाइड करवाना, डिजिटल लाइब्रेरीज प्रोवाइड करवाना, यह इन्हां दी इनिशिएटिव्स है। द राष्ट्रीय माध्यमिक शिक्षा अभियान जिहड़ा है प्राइमरी जो एजुकेशन हुंदी है उस नूं जिहड़ी ओ सपोर्ट करदी है, सपोर्टेड लाइब्रेरीज लाइब्रेरी ਨੂੰ ਸਪੋਰਟ ਕਰਦੀ ਹੈ ਸੈਕੰਡਰੀ ਐਂਡ ਹਾਇਰ ਸੈਕੰਡਰੀ ਗਵਰਨਮੈਂਟ ਸਕੂਲ। ਕਿ ਸੈਕੰਡਰੀ ਤੇ ਹਾਇਰ ਸੈਕੰਡਰੀ ਗਵਰਨਮੈਂਟ ਸਕੂਲ ਵਿੱਚ ਲਾਇਬ੍ਰੇਰੀ ਹੋਣੀ ਚਾਹੀਦੀ ਹੈ ਫਰੋਮ 2009 ਤੋਂ। तो ਇਹ ਜਿਹੜੀ ਅਭਿਆਨ ਹੈ ਉਹ 2009 ਵਿੱਚ ਸਟਾਰਟ ਕੀਤਾ ਗਿਆ ਸੀ। ਉਸ ਦੇ ਤਹਿਤ ਕੀ ਹੈ ਹਰ ਸਕੂਲ ਜਿਹੜੀ ਗਵਰਨਮੈਂਟ ਸਕੂਲ ਹੁੰਦੇ ਹੈ ਸੈਕੰਡਰੀ ਲੈਵਲ ਤੇ ਹਾਇਰ ਲੈਵਲ ਉਸ ਵਿੱਚ ਲਾਇਬ੍ਰੇਰੀ ਹੋਣੀ ਚਾਹੀਦੀ ਹੈ, ਉਸ ਨੂੰ ਸਪੋਰਟ ਕਰਦੀ ਹੈ ਲਾਇਬ੍ਰੇਰੀ ਨੂੰ। ਇਹ ਜਿਹੜੀ ਮਿਸ਼ਨ ਹੈ। ਰੋਲ ਆਫ ਪ੍ਰੋਫੈਸ਼ਨਲ ਐਸੋਸੀਏਸ਼ਨਸ ਇਨ ਡਿਵੈਲਪਮੈਂਟ ਆਫ ਸਕੂਲ ਲਾਇਬ੍ਰੇਰੀਜ਼। ਸਕੂਲ ਲਾਇਬ੍ਰੇਰੀਜ਼ ਦੇ ਵਿਕਾਸ ਵਿੱਚ ਪੇਸ਼ੇਵਰ ਐਸੋਸੀਏਸ਼ਨ ਦੀ ਭੂਮਿਕਾ ਕੀ ਹੈ। ਆਈ ਹੋਪ ਤੁਹਾਨੂੰ ਸਮਝ ਆ ਰਿਹਾ ਹੈ ਤੇ ਤੁਹਾਨੂੰ ਲੱਗ ਰਿਹਾ ਹੈ ਕਿ ਹਾਂਜੀ ਜਿਹੜਾ ਇਹ ਕੰਟੈਂਟ ਹੈ ਵੈਲਿਊਏਬਲ ਹੈ ਤੁਹਾਡੀ ਪ੍ਰੀਪਰੇਸ਼ਨ ਵਿੱਚ। ਤਾਂ ਸੈਸ਼ਨ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ ਜਿਹੜੇ ਲਾਇਬ੍ਰੇਰੀ PSSSB ਪੰਜਾਬ ਸਕੂਲ ਲਾਇਬ੍ਰੇਰੀ ਦੀ ਪ੍ਰੀਪਰੇਸ਼ਨ ਕਰ ਰਹੇ ਨੇ।
सब तो पहला ये सैक्शन करन तो पहला वाई प्रोफैशनल एसोसिएशन मैटर, ਜਿਹੜੇ प्रोफैशनल एसोसिएशन ਹੁੰਦੇ ਨੇ ਉਹ ਕਿਉਂ ਇੰਪੋਰਟੈਂਟ ਨੇ ਉਸ ਦੇ ਬਾਰੇ ਪਹਿਲੇ ਗੱਲ ਕਰਦੇ ਹਾਂ। Professional associations form the backbone of professional development of library in library and information science. Main objective ਕੀ ਹੈ ਇਸਦਾ? Foster spirit of public services, promote library services, protect members' interest, building the professional image of LIS staff, मतलब library ਦੇ staff ਦੀ ਵੀ ਇੱਕ professional image create ਕਰਨਾ, ਇਹ ਇਸਦੇ main objective ਨੇ। ਸੇਵਾ ਭਾਵਨਾ ਨੂੰ ਉਤਸ਼ਾਹਿਤ ਕਰਨਾ ਕਿ ਪਬਲਿਕ ਸਰਵਿਸ ਦੇ ਸਕੇ, ਮੈਂਬਰਾਂ ਦੇ ਹਿੱਤਾਂ ਦੀ ਰੱਖਿਆ, ਜਿਹੜੇ ਮੈਂਬਰਸ ਹੁੰਦੇ ਨੇ ਇੱਥੇ ਉਹਨਾਂ ਦੀ ਇੰਟਰਸਟ ਨੂੰ ਪ੍ਰੋਟੈਕਟ ਕਰਨਾ, ਉਹਨਾਂ ਦੀ ਜਿਹੜੀ ਹੈ ਮੈਂਬਰਸ਼ਿਪ ਨੂੰ ਪ੍ਰੋਟੈਕਟ ਕਰਨਾ, LIS ਸਟਾਫ ਦਾ ਜਿਹੜੀ ਇਮੇਜ ਹੈ, ਪ੍ਰੋਫੈਸ਼ਨਲ ਇਮੇਜ ਹੈ, ਉਸ ਨੂੰ ਕ੍ਰੀਏਟ ਕਰਨਾ। ਇਹ ਕੀ ਫੰਕਸ਼ਨ ਕੀ ਹੈ? ਕੰਟੀਨਿਊਇੰਗ ਐਜੂਕੇਸ਼ਨ, ਨਿਰੰਤਰ ਸਿੱਖਿਆ ਹੋਣੀ, ਸੈਮੀਨਾਰਸ, ਕਾਨਫਰੰਸ क्रिएट करवा देना, वर्कशॉप, पब्लिकेशंस, लाइब्रेरी लेजिस्लेशन, एडवोकेसी, रिसोर्स शेयरिंग एंड नेटवर्क्स। एक की है की फंक्शंस ने इसमें प्रोफेशनल एसोसिएशंस दे की फंक्शन हुंदे ने। इन इंडिया की एसोसिएशन जेडे की एसोसिएशन इंक्लूड करदे ने, केड़े-केड़े एसोसिएशन ने जेडे इंडिया विच काफी इंपॉर्टेंट ने? ILA, IASLIC, जो इसी क्लास विच ਅਸੀਂ ਕਰਾਂਗੇ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਐਂਡ ਸੈਵਰਲ ਸਟੇਟ ਲੈਵਲ ਲਾਇਬ੍ਰੇਰੀ ਐਸੋਸੀਏਸ਼ਨ ਵਰਕਿੰਗ ਐਟ ਦ ਗ੍ਰਾਸ ਰੂਟਸ, ਜਿਹੜੇ ਭਾਰਤ ਵਿੱਚ ਮੁੱਖ ਐਸੋਸੀਏਸ਼ਨ ਨੇ ਜਿਵੇਂ ਕਿ ILA, IASLIC, LIC ਅਤੇ ਕਈ ਸਟੇਟ ਲੈਵਲ ਤੇ ਹੁੰਦਾ ਹੈ। ਪੰਜਾਬ ਦੇ ਲੈਵਲ ਤੇ ਪੰਜਾਬ ਲਾਇਬ੍ਰੇਰੀ ਐਸੋਸੀਏਸ਼ਨ ਹੈ, ਰਾਜ ਪੱਧਰੀ ਲਾਇਬ੍ਰੇਰੀ ਐਸੋਸੀਏਸ਼ਨ ਸ਼ਾਮਲ ਹਨ ਜੋ ਕਿ ਜ਼ਮੀਨੀ ਪੱਧਰ ਤੇ ਕੰਮ ਕਰਦੇ ਹਨ। ਹੁਣ ਗੱਲ ਕਰਦੇ ਹਾਂ ਇੰਡੀਅਨ ਲਾਇਬ੍ਰੇਰੀ ਐਸੋਸੀਏਸ਼ਨਸ ਦੀ। इंडियन लाइब्रेरी एसोसिएशन इस्टैब्लिश की गई सी 13 सितंबर 1933 एट कोलकाता एंड द लार्जेस्ट एंड ओल्डेस्ट लाइब्रेरी एसोसिएशन बॉडी है, लाइब्रेरी प्रोफेशनल बॉडी है इंडिया विच। ते वर्क ऑन लाइब्रेरी लैजिस्लेशन, जेड़ा कि लाइब्रेरी लैजिस्लेशन ते वर्क कर रही है। कॉरपोरेशन रिसोर्स शेयरिंग विच हेल्प करती है, कलैक्शन डेवलपमेंट विच नैशनल पे पॉलिसी बनाउंदी है, लाइब्रेरी नेटवर्क्स क्रिएट करन विच हेल्प करती है, एजुकेशनल डेवलप करती है। तो ओवरऑल डेवलपमेंट करन दा काम करती है इंडियन लाइब्रेरी एसोसिएशन, लाइब्रेरीज ਨੂੰ ਡਿਵੈਲਪ ਕਰਨ ਦਾ ਕੰਮ ਕਰਦੀ ਹੈ। ਰਿਪਰੈਜ਼ੈਂਟ ਇੰਡੀਅਨ ਪ੍ਰੋਫੈਸ਼ਨਲਸ ਐਟ IFLA ਵਿੱਚ ਇੰਡੀਅਨ ਪ੍ਰੋਫੈਸ਼ਨਲ ਨੂੰ ਰਿਪਰੈਜ਼ੈਂਟ ਦਾ ਵੀ ਕੰਮ ਕਰਦੀ ਹੈ। ਐਂਡ ਦ ਕਾਮਨਵੈਲਥ ਲਾਇਬ੍ਰੇਰੀ ਐਸੋਸੀਏਸ਼ਨ ਹੋਸਟਡ ਦਾ IFLA ਜਨਰਲ ਕਾਨਫਰੰਸ ਇਨ ਦਿੱਲੀ 1992 ਵਿੱਚ। 1992 ਵਿੱਚ IFLA ਜਨਰਲ ਕਾਨਫਰੰਸ ਨੂੰ ਦਿੱਲੀ ਵਿੱਚ ਹੋਸਟ ਕੀਤਾ ਸੀ ਔਰ ਕਾਫੀ ਇੰਪੋਰਟੈਂਟ ਹੈ। ਇਸ ਦੇ ਰਿਲੇਟਡ ਐਗਜ਼ਾਮ ਵਿੱਚ ਕੁਐਸਚਨ ਪੁੱਛਿਆ ਜਾ ਚੁੱਕਾ ਹੈ ਪ੍ਰੀਵੀਅਸ ਈਅਰ ਵਿੱਚ। Publishes the ILA newsletters, ILA newsletters publish करती है। All Indian Library Conference proceedings करती है since 1978 तो। And the Indian Library Directory ਜਿਹੜੀ ਹੈ ਉਸ ਨੂੰ ਪਬਲਿਸ਼ ਕਰਨ ਦਾ ਕੰਮ ਕਰਦੀ ਹੈ ਇੰਡੀਅਨ ਲਾਇਬ੍ਰੇਰੀ ਐਸੋਸੀਏਸ਼ਨ। ਇਸ ਦੇ ਕੰਮ ਤੇ ਆਬਜੈਕਟਿਵ ਸੀ ਤੇ ਕਦੋਂ ਐਸਟੈਬਲਿਸ਼ ਹੋਇਆ। ਹੁਣ ਇਸ ਦੀ ਜਿਹੜਾ ਹੈੱਡਕੁਆਰਟਰ ਹੈ ਉਹ ਦਿੱਲੀ ਵਿੱਚ ਹੈ। तो ਤੁਹਾਨੂੰ याद रखना है इसका हेडक्वार्टर एट करंटली दिल्ली विच है। इंडियन एसोसिएशन ऑफ स्पेशल लाइब्रेरीज एंड इंफॉर्मेशन सेंटर्स, ये कदों फाउंड की गई सी? 3 सितंबर 1955 एट कोलकाता विच बाय किसने इसनु फाउंड किया सी? जे शाह ने, AK मुखर्जी एंड GB घोष। मोस्ट इंपोर्टेंट इस दे रिलेटेड प्रीवियस एग्जाम में क्वेश्चन पूछा जा चुका है। ते इस दे फर्स्ट प्रेसिडेंट कौन से? डॉक्टर SL होरा ਜਿਹੜੇ ਨੇ ਇਸ ਦੇ ਫਸਟ ਪ੍ਰੈਜ਼ੀਡੈਂਟ ਸੀ। ਫੋਕਸ ਔਨ, ਇਹ ਕਿਸ ਚੀਜ਼ ਤੇ ਫੋਕਸ ਕਰਦਾ ਹੈ? ਸਪੈਸ਼ਲ ਐਂਡ ਰਿਸਰਚ ਲਾਇਬ੍ਰੇਰੀਜ਼ ਤੇ ਫੋਕਸ ਕਰਦਾ ਹੈ। ਆਰਗੇਨਾਈਜ਼ ਸੈਮੀਨਾਰਸ, ਵਰਕਸ਼ਾਪ, ਸ਼ਾਰਟ ਟਰਮ ਜਿਹੜੀ ਟ੍ਰੇਨਿੰਗ ਕੋਰਸਿਸ ਹੁੰਦੇ ਨੇ ਐਂਡ ਬਾਇਨਿਅਲ ਕਾਨਫਰੰਸ ਜਿਹੜੇ ਹੁੰਦੇ ਨੇ ਉਸ ਨੂੰ ਇਹ ਆਰਗੇਨਾਈਜ਼ ਕਰਦੀ ਹੈ। ਫੋਕਸ ਇਹਨਾਂ ਚੀਜ਼ਾਂ ਤੇ ਫੋਕਸ ਕੀਤਾ ਜਾਂਦਾ ਹੈ। ਪਬਲਿਸ਼ਸ ਦਾ IASLIC ਬੁਲੇਟਿਨਸ ਜਿਹੜੇ ਨੇ ਉਸ ਨੂੰ ਪਬਲਿਸ਼ ਕਰਦੀ ਹੈ, ਕੁਆਰਟਰਲੀ ਪਬਲਿਸ਼ ਕਰਦੀ ਹੈ। 1956 ਵਿੱਚ ਲਾਂਚ ਕੀਤਾ ਗਿਆ ਸੀ ਐਂਡ ਜਿਹੜਾ ਨਿਊਜ਼ਲੈਟਰ ਹੈ ਉਸ ਨੂੰ ਵੀ ਪਬਲਿਸ਼ ਕਰਦੀ ਹੈ। ਐਫੀਲੀਏਟਡ ਵਿਦ IFLA ਐਂਡ FID, ਜਿਹੜਾ ਅੰਤਰਰਾਸ਼ਟਰੀ ਸਹਿਯੋਗ ਲਈ IFLA ਐਂਡ FID ਜਿਹੜੀ ਹੈ ਇੰਟਰਨੈਸ਼ਨਲ ਫੈਡਰੇਸ਼ਨ ਫॉर ਇਨਫੋਰਮੇਸ਼ਨ ਐਂਡ ਡਾਕੂਮੈਂਟੇਸ਼ਨ ਨਾਲ ਸੰਬੰਧਿਤ ਹੈ। ਨੈਕਸਟ ਕਰਦੇ ਹਾਂ ਸੈਕਸ਼ਨ 3। ਸੈਕਸ਼ਨ 3 ਵਿੱਚ ਹੈ IASL, ਇੰਟਰਨੈਸ਼ਨਲ ਐਸੋਸੀਏਸ਼ਨ ਆਫ ਸਕੂਲ ਲਾਇਬ੍ਰੇਰੀਅਨਸ਼ਿਪ। अंतरराष्ट्रीय स्कूल लाइब्रेरियनशिप एसोसिएशन बारे गल करते हैं। ये जिन्ने भी पॉइंट्स हैं काफी इंपॉर्टेंट पॉइंट्स ने, तो सारे पॉइंट्स तुहानू याद रखने हैं।
IASL formation और history बारे गल करते सब तो पहला. The idea originated in early 1960 among school libraries attending World Confederations of Organization of the Teaching Professions meeting. 1960 ਦੇ ਸ਼ੁਰੂ ਵਿੱਚ WCOTP most important है World Confederation of Organization of the Teaching Profession. The meeting with school library ਤੇ ਸਕੂਲ ਲਾਇਬ੍ਰੇਰੀ ਵਿੱਚ ਇਹ ਵਿਚਾਰ ਪੈਦਾ ਹੋਇਆ ਸੀ. ਉਸ ਟਾਈਮ ਤੇ ਇਹ ਵਿਚਾਰ ਆਇਆ ਸੀ IASL ਦਾ ਵਿੱਚ ਅਗਸਤ 1971. ਮੋਸਟ ਇੰਪੋਰਟੈਂਟ ਇਸ ਦੇ ਰਿਲੇਟਡ ਐਗਜ਼ਾਮ ਵਿੱਚ ਕੁਐਸਚਨ ਪੁੱਛਿਆ ਜਾ ਚੁੱਕਾ ਹੈ ਪ੍ਰੀਵੀਅਸ ਈਅਰ ਵਿੱਚ. ਫਸਟ ਪ੍ਰੈਜ਼ੀਡੈਂਟ ਕੌਣ ਸੀ ਇਸ ਦੇ? ਡਾਕਟਰ ਜਿਨ ਜਿਹੜੇ ਸੀ ਇਸ ਦੇ ਫਸਟ ਪ੍ਰੈਜ਼ੀਡੈਂਟ ਸੀ ਜੋ ਕਿ ਅਮਰੀਕਾ ਦੇ USA ਦੇ ਸੀ. Remained affiliated with WCOTP and become a member of International Federation of Library Association. ਇਹ ਜਿਹੜਾ ਹੈ WCOTP ਨਾਲ ਸੰਬੰਧਿਤ ਰੱਖਦੀ ਹੈ ਤੇ ਇਹ ਇੰਟਰਨੈਸ਼ਨਲ ਫੈਡਰੇਸ਼ਨ ਆਫ ਲਾਇਬ੍ਰੇਰੀ ਐਸੋਸੀਏਸ਼ਨ ਦੀ ਮੈਂਬਰ ਬਣੀ ਬਾਅਦ ਚ ਵਿੱਚ. Today individual members ਜਿਹੜੇ ਨੇ and school library associations from 17 plus countries participate in IASL. IASL ਵਿੱਚ 70 plus ਦੇਸ਼ਾਂ ਦੇ ਜਿਹੜੇ ਲਾਇਬ੍ਰੇਰੀ ਪ੍ਰੋਫੈਸ਼ਨਲ ਸਕੂਲ ਲਾਇਬ੍ਰੇਰੀ ਐਸੋਸੀਏਸ਼ਨਸ ਲਾਇਬ੍ਰੇਰੀ ਪ੍ਰੋਫੈਸ਼ਨਲਸ ਹੋ ਗਏ ਇੰਡੀਵਿਜੂਅਲ ਮੈਂਬਰਸ ਹੋ ਗਏ ਉਹ ਪਾਰਟਿਸਿਪੇਟ ਕਰਦੇ ਨੇ. ਇਹ ਸੀ ਇਸ ਦੇ ਬਾਰੇ ਹਿਸਟਰੀ ਬਾਰੇ ਇਸ ਦੇ ਫਾਰਮੇਸ਼ਨ ਬਾਰੇ. ਹੁਣ ਗੱਲ ਕਰਦੇ ਹਾਂ ਇਸ ਦੇ ਮਿਸ਼ਨ ਐਂਡ ਐਕਟੀਵਿਟੀਜ਼ ਬਾਰੇ. ਕਾਫੀ ਇੰਪੋਰਟੈਂਟ ਹੈ ਮਿਸ਼ਨ ਤੇ ਐਕਟੀਵਿਟੀਜ਼. ਇਸ ਦਾ ਮਿਸ਼ਨ ਕੀ ਹੈ? To provide international forum for promoting effective school library programs. ਜਿਹੜੇ ਸਕੂਲ ਲਾਇਬ੍ਰੇਰੀ ਪ੍ਰੋਗਰਾਮਸ ਨੇ ਉਹਨਾਂ ਨੂੰ ਇੱਕ ਇੰਟਰਨੈਸ਼ਨਲ ਫੋਰਮ ਪ੍ਰੋਵਾਈਡ ਕੀਤਾ ਗਿਆ ਕਿ ਉਹ ਈਜ਼ਲੀ ਜਿਹੜੇ ਹੈ ਉਹ ਇਸ ਨੂੰ ਸ਼ੇਅਰ ਕਰ ਸਕਣ ਇਨਫੋਰਮੇਸ਼ਨ ਵਗੈਰਾ ਐਂਡ ਟੂ ਗਿਵ ਗਾਈਡੈਂਸ ਫॉर डेवलपमेंट ऑफ स्कूल लाइब्रेरीज प्रोग्राम एंड द प्रोफेशन. और स्कूल लाइब्रेरीज प्रोग्राम्स और प्रोफेशनस ਨੂੰ ਗਾਈਡੈਂਸ ਵੀ ਦਿੰਦੀ ਹੈ ਉਹਨਾਂ ਦੇ ਲਈ ਗਾਈਡੈਂਸ ਦਿੰਦੀ ਹੈ ਕਿ ਕਿਵੇਂ ਸਕੂਲ ਲਾਇਬ੍ਰੇਰੀਜ਼ ਨੂੰ ਤੇ ਪ੍ਰੋਫੈਸ਼ਨ ਨੂੰ ਡਿਵੈਲਪ ਕੀਤਾ ਜਾਵੇ. ਪਬਲਿਸ਼ਸ ਦ ਸਕੋਲਰ ਜਰਨਲ ਸਕੂਲ ਲਾਇਬ੍ਰੇਰੀਜ਼ ਵਰਲਡ-ਵਾਈਡ. ਸਕੂਲ ਲਾਇਬ੍ਰੇਰੀਜ਼ ਵਰਲਡ-ਵਾਈਡ ਜਿਹੜੀ ਸਕੋਲਰ ਜਰਨਲ ਹੈ ਉਸ ਨੂੰ ਪਬਲਿਸ਼ ਕਰਦੀ ਹੈ ਸਿੰਸ 1995 ਤੋਂ ਕਰਦੀ ਆ ਰਹੀ ਹੈ. ਇਹ ਇੰਪੋਰਟੈਂਟ ਹੈ ਈਅਰ ਐਟ ਇਟਸ ਐਨੂਅਲ ਕਾਨਫਰੰਸ ਪ੍ਰੋਸੀਡਿੰਗ ਦੀ ਪ੍ਰਕਾਸ਼ਿਤ ਕਰਦੀ ਹੈ ਤੇ ਐਨੂਅਲ ਕਾਨਫਰੰਸ ਪ੍ਰੋਸੀਡਿੰਗ ਨੂੰ ਵੀ ਪ੍ਰਕਾਸ਼ਿਤ ਕਰਦੀ ਹੈ. holds its annual conference in a different different countries which region ਵਿੱਚ ਹਰ ਸਾਲ ਵਿੱਚ ਇਹ ਕੀ ਹੈ annual conference organize ਕਰਦੀ ਹੈ and observes international school library month every October. ਮਤਲਬ ਹਰ ਮਹੀਨੇ ਜੋ ਹਰ ਸਾਲ ਵਿੱਚ ਅਕਤੂਬਰ ਵਿੱਚ ਇਸ ਨੂੰ ਇੰਟਰਨੈਸ਼ਨਲ ਲਾਇਬ੍ਰੇਰੀ ਮੰਥ ਵਜੋਂ ਇਸ ਨੂੰ ਅਬਜ਼ਰਵ ਕੀਤਾ ਜਾਂਦਾ ਹੈ. ਇੰਟਰਨੈਸ਼ਨਲ award program recognize outstanding research supporting school library collection development funds travel grant for first time conference participants. अंतरराष्ट्रीय जो अवार्ड ਜਿਹੜੇ ਅੰਤਰਰਾਸ਼ਟਰੀ ਅਵਾਰਡ ਪ੍ਰੋਗਰਾਮ ਹੁੰਦੇ ਨੇ ਬਿਹਤਰੀਨ ਖੋਜ ਨੂੰ ਮਾਨਤਾ ਦਿੰਦਾ ਹੈ ਕਿ ਜਿਹੜੇ ਰਿਕਗਨਾਈਜ਼ ਆਊਟਸਟੈਂਡਿੰਗ ਰਿਸਰਚ ਨੂੰ ਇੰਪੋਰਟੈਂਸ ਦਿੰਦਾ ਹੈ. ਸਕੂਲ ਲਾਇਬ੍ਰੇਰੀ ਸੰਗ੍ਰਹਿ ਵਿਕਾਸ ਦਾ ਸਮਰਥਨ ਕਰਦਾ ਹੈ ਕਿ ਸਕੂਲ ਲਾਇਬ੍ਰੇਰੀ ਦੇ ਜਿਹੜੇ ਕਲੈਕਸ਼ਨ ਹੈ ਉਸ ਨੂੰ ਡਿਵੈਲਪ ਕਰਨਾ ਅਤੇ ਪਹਿਲੀ ਵਾਰ ਜਿਹੜੇ ਕਾਨਫਰੰਸ ਵਿੱਚ ਆਉਣ ਵਾਲੇ ਲਈ ਯਾਤਰਾ ਗ੍ਰਾਂਟ ਵੀ ਦਿੰਦਾ ਹੈ. ਮਤਲਬ ਉਹਨਾਂ ਨੂੰ ਟਰੈਵਲਿੰਗ ਜਿਹੜੇ ਫੰਡ ਹੈ ਉਹ ਵੀ ਪ੍ਰੋਵਾਈਡ ਕਰਦਾ ਜੋ ਫਸਟ ਟਾਈਮ ਇਸ ਵਿੱਚ ਪਾਰਟਿਸਿਪੇਟ ਕਰਦੇ ਨੇ ਕਾਨਫਰੰਸ ਵਿੱਚ. ਇਸ ਮਿਸ਼ਨ ਤੇ ਐਕਟੀਵਿਟੀਜ਼ ਬਾਰੇ ਜਿਨ੍ਹਾਂ ਦੇ ਰਿਲੇਟਡ ਐਗਜ਼ਾਮ ਵਿੱਚ ਕੁਐਸਚਨ ਪੁੱਛਿਆ ਜਾ ਸਕਦਾ ਹੈ ਤਾਂ ਤੁਹਾਨੂੰ ਯਾਦ ਰੱਖਣਾ ਹੈ. ਹੁਣ ਗੱਲ ਕਰਦੇ ਹਾਂ ਨੈਕਸਟ ਸੈਕਸ਼ਨ ਨੰਬਰ 4 ਸੈਕਸ਼ਨ IFLA ਸਕੂਲ ਲਾਇਬ੍ਰੇਰੀ ਸੈਕਸ਼ਨ. ਇਸ ਵਿੱਚ ਕੀ ਹੈ? IFLA ਸਕੂਲ ਲਾਇਬ੍ਰੇਰੀ ਸੈਕਸ਼ਨ ਜਿਹੜਾ ਹੈ IFLA ਸਭ ਤੋਂ ਪਹਿਲਾਂ ਇਸ ਦਾ ਫੁੱਲ ਨੇਮ ਯਾਦ ਹੋਣਾ ਚਾਹੀਦਾ ਤੁਹਾਨੂੰ. ਇੰਟਰਨੈਸ਼ਨਲ ਫੈਡਰੇਸ਼ਨ ਆਫ ਲਾਇਬ੍ਰੇਰੀ ਐਸੋਸੀਏਸ਼ਨ ਐਂਡ ਇੰਸਟੀਟਿਊਸ਼ਨ ਹੈਜ਼ ਡਿਸਾਈਡਡ ਸਕੂਲ ਲਾਇਬ੍ਰੇਰੀ ਸੈਕਸ਼ਨਸ. ਇਹਨਾਂ ਨੇ ਡਿਸਾਈਡ ਕੀਤਾ ਸੀ ਕਿ ਇੱਕ ਸਮਰਪਿਤ ਸਕੂਲ ਲਾਇਬ੍ਰੇਰੀ ਸੈਕਸ਼ਨ ਹੈ. ਸਕੂਲ ਲਾਇਬ੍ਰੇਰੀ ਸੈਕਸ਼ਨ ਲਾਇਬ੍ਰੇਰੀਜ਼ ਐਂਡ ਰਿਸੋਰਸ ਸੈਂਟਰ ਸੈਕਸ਼ਨ ਕਿਹਾ ਜਾਂਦਾ ਸੀ ਜਿਸ ਨੂੰ ਪਹਿਲਾਂ ਸਕੂਲ ਲਾਇਬ੍ਰੇਰੀਜ਼ ਐਂਡ ਰਿਸੋਰਸ ਸੈਂਟਰ ਸੈਕਸ਼ਨ ਕਿਹਾ ਜਾਂਦਾ ਸੀ. ਹੁਣ ਉਸ ਨੂੰ ਸਕੂਲ ਲਾਇਬ੍ਰੇਰੀ ਸੈਕਸ਼ਨ ਕਿਹਾ ਜਾਂਦਾ ਹੈ IFLA ਦਾ. ਟੂਗੇਦਰ ਵਿਦ IASL ਦੇ ਨਾਲ ਇਟ ਰਿਲੀਜ਼ ਮਿਲ ਕੇ ਇਹ IFLA UNESCO ਸਕੂਲ ਲਾਇਬ੍ਰੇਰੀ ਮੈਨੀਫੈਸਟੋ ਰਿਲੀਜ਼ ਕਰਦੀ ਹੈ. ਫਸਟ ਇਸ਼ੂ ਜਿਸ ਨੂੰ ਫਸਟ ਟਾਈਮ 1999 ਵਿੱਚ ਇਸ਼ੂ ਕੀਤਾ ਗਿਆ ਸੀ ਵਿਦ ਅਪਡੇਟਡ ਐਡੀਸ਼ਨ ਇਨ 2021 ਵਿੱਚ ਅਪਡੇਟ ਕੀਤਾ ਗਿਆ ਐਂਡ ਰਿਸੈਂਟਲੀ ਅਪ੍ਰੈਲ 2025 ਵਿੱਚ ਇਸ ਨੂੰ ਅਪਡੇਟ ਕੀਤਾ ਗਿਆ ਹੈ. ਮੈਂ ਕੱਲ ਦੀ ਕਲਾਸ ਵਿੱਚ ਇਸ ਨੂੰ ਡਿਵ ਵਿੱਚ ਕਰਵਾਇਆ ਸੀ ਤੇ ਤੁਹਾਨੂੰ ਯਾਦ ਰੱਖਣਾ ਹੈ ਕਰੰਟ ਰਿਲੇਟਡ ਇਸ਼ੂ ਹੈ. ਕੁਐਸਚਨ ਬਣ ਸਕਦਾ ਹੈ ਤੁਹਾਡੇ ਐਗਜ਼ਾਮ ਵਿੱਚ ਤੇ ਤੁਹਾਨੂੰ ਇਹ ਯਾਦ ਰੱਖਣਾ ਹੈ.
द मैनीफेस्टो कवर्स, ये जो मैनीफेस्टो है इस विच की कवर किया जाता है, इन्हां दे विजन्स कि लाइब्रेरी स्कूल लाइब्रेरीज नूं लैके या फिर लाइब्रेरीज नूं लैके किहड़े की विजन्स ने, मिशन एंड गोल की ने इन्हां दे, फंडिंग, लैजिस्लेशंस, नैटवर्क्स, ऑपरेशन मैनेजमेंट इंक्लूडिंग जिस विच क्वालिफाइड प्रोफैशनल स्टाफ होना चाहिए, प्रमोशन, ये सारी चीज़ां की है इस मैनीफेस्टो विच कवर ने। 2025 एडिशन इज अप्रूव्ड बाय IFLA गवर्निंग बोर्ड, जो बोर्ड है उसने इसको अप्रूव किया, IFLA गवर्निंग बोर्ड एंड यूनेस्को इंफॉर्मेशन फॉर ऑल प्रोग्राम ने मिल के इसको एडिशन अप्रूव किया 2025 दे, ताकि सपोर्ट कर सकन यूनेस्को SGD फॉर जिहड़ा सस्टेनेबल डेवलपमेंट फॉर एजुकेशन से रिलेटेड है उसनों की है सपोर्ट कर सके, क्वालिटी एक्सक्लूसिव एजुकेशन प्रोवाइड कर सके। The section also publishes the IFLA School Library Guidelines, first edition 2002 which publish किया गया सी to guide school library professional worldwide, ताकि worldwide school library professionals ਨੂੰ guide ਕੀਤਾ ਜਾ ਸਕੇ। ਇਹ ਇਸ ਦੇ ਮਿਸ਼ਨਸ ਸੀ ਸਕੂਲ ਲਾਇਬ੍ਰੇਰੀ ਸੈਕਸ਼ਨਸ ਤੋਂ ਲੈ ਕੇ IFLA ਦੇ, ਇਹਨਾਂ ਦੇ ਵਿੱਚ ਕੀ ਸੀ, ਕਿੰਨਾ ਕੀ ਗਾਈਡੈਂਸ ਦਿੱਤੀ ਹੈ, ਇਸ ਬਾਰੇ ਅਸੀਂ ਡਿਸਕਸ ਕੀਤਾ ਹੈ, ਪੰਜਾਬੀ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਕਾਫੀ ਇੰਪੋਰਟੈਂਟ ਨੇ। ਹਰ ਇੱਕ ਪੁਆਇੰਟ ਜੋ ਜਿੰਨੇ ਵੀ ਪੁਆਇੰਟਸ ਮੈਂ ਇੱਥੇ ਮੈਂਸ਼ਨ ਕੀਤੇ ਨੇ ਸਟੂਡੈਂਟਸ, ਉਹ ਸਾਰੇ ਇੰਪੋਰਟੈਂਟ ਨੇ ਤੇ ਸਾਰੇ ਤੁਹਾਨੂੰ ਯਾਦ ਰੱਖਣੇ ਨੇ, ਐਗਜ਼ਾਮ ਵਿੱਚ ਕਿਸੇ ਵੀ ਤਰ੍ਹਾਂ ਦੇ ਕੁਐਸਚਨਸ ਬਣ ਸਕਦੇ ਨੇ। ਇੰਟਰਨੈਸ਼ਨਲ ਸਕੂਲ ਲਾਇਬ੍ਰੇਰੀ, ਜਿਹੜਾ ਇੰਟਰਨੈਸ਼ਨਲ ਸਕੂਲ ਲਾਇਬ੍ਰੇਰੀ ਮੰਥ ਹੈ, ਇਸ ਸੈਲੀਬ੍ਰੇਟਡ ਇਨ ਵਿਚ ਮੰਥ, ਜਿਹੜਾ ਹੈ ਇੰਟਰਨੈਸ਼ਨਲ ਸਕੂਲ ਲਾਇਬ੍ਰੇਰੀ ਮੰਥ ਹੈ ਉਹ ਕਿਸ ਮੰਥ ਵਿੱਚ ਸੈਲੀਬ੍ਰੇਟ ਕੀਤਾ ਜਾਂਦਾ ਹੈ, ਇਸ ਦਾ ਆਨਸਰ ਕੀ ਹੈ, ਵੀਕ ਅਕਤੂਬਰ ਵਿੱਚ इसनों एज ए इंटरनेशनल स्कूल लाइब्रेरी मंथ सेलिब्रेट किया जाता है। The joint IFLA UNESCO School Library Manifesto was published in which year? किस ईयर विच स्कूल लाइब्रेरी मैनीफेस्टो नु पब्लिश किया गया सी? तो फर्स्ट टाइम 1999 विच, ते रिसेंटली इसकी अपडेशन कदों की गई है? अप्रैल 2025 नु इसकी अपडेशन की गई है, ये भी तुहानू याद रखना है। What is the maximum minimum recommended size for CBSE school libraries as per affiliated by laws? मतलब ਜਿਹੜੇ CBSE ਸਕੂਲ ਲਾਇਬ੍ਰੇਰੀਜ਼ ਹੁੰਦੇ ਨੇ ਉਹਨਾਂ ਦੀ ਜਿਹੜੀ ਸਾਈਜ਼ ਕੀ ਹੋਣਾ ਚਾਹੀਦਾ ਹੈ ਲਾਇਬ੍ਰੇਰੀ ਦਾ, तो 14x8 ਜਿਹੜਾ ਹੈ ਇਹ ਇਸ ਦੀ ਡਾਇਮੈਂਸ਼ਨ ਹੈ। ਰਿਕਮੈਂਡ ਸਾਈਜ਼, ਮਿਨੀਮਮ ਰਿਕਮੈਂਡ ਸਾਈਜ਼ ਇਹੀ ਹੁੰਦਾ ਹੈ CBSE ਸਕੂਲ ਲਾਇਬ੍ਰੇਰੀਜ਼ ਦਾ। ਇੱਕ ਕੁਝ ਇੰਪੋਰਟੈਂਟ MCQs ਸੇ ਤੇ ਤੁਹਾਨੂੰ ਕਲਾਸ ਕਿਹੋ ਜੀ ਲੱਗੀ ਮੈਨੂੰ ਕਮੈਂਟ ਵਿੱਚ ਜਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ताकि तुहानू और भी इन्फॉर्मेशन पंजाब स्कूल लाइब्रेरी जिहड़ी लाइब्रेरी क्लासेस के बारे अपडेशन मिल सके ते इसकी नोटिफिकेशन मिल सके। ते होर भी जे तुहानू फ्री PDF दी या फिर जिहड़े मैं डेली MCQs लाइब्रेरी जिहड़ा लाइब्रेरी साइंस मैंटोर टैलीग्राम है उत्ते शेयर करदी हां, तो उसनू भी तुसीं ज्वाइन कर सकदे हो ते तुसीं ओह क्वेश्चनस नू अटैम्प्ट कर सकदे हो।